Xiaomi ਦੇ ਫੋਨਸ ਪਹਿਲੀ ਵਾਰੀ ਮੈਂ ਆਪਣੇ ਦੋਸਤਾਂ ਕੋਲ ਦੇਖੇ ਸੀ ਤੇ ਜਦੋਂ ਉਹਨਾਂ ਨੂੰ ਹੱਥ 'ਚ ਫੜਿਆ ਤੇ ਮੈਂ ਸੋਚਦਾ ਸੀ ਕਿ ਇਹ ਸੱਚੀ ਰਿਲਾਇਬਲ ਹੈਗੇ ਵੀ ਹੈ ਜਾਂ ਨਹੀਂ ਹੈਗੇ ਜਾਂ ਬਸ ਚਾਈਨਾ ਦਾ ਮਾਲ ਹੀ ਹੈ ਐਵੇਂ। ਉਹਨਾਂ ਦੀ ਜਿਹੜੀ ਬਿਲਡ ਕੁਆਲਿਟੀ ਹੈਗੀ ਸੀ ਉਹ ਵੀ ਮੈਨੂੰ ਕੁਝ ਖਾਸ ਲੱਗਦੀ ਨਹੀਂ ਸੀ। ਬੈਕ ਤੇ ਇੱਕ ਪਲਾਸਟਿਕ ਕਵਰ ਸੀ ਤੇ ਜਦੋਂ ਯੂਜ਼ ਕਰਦਾ ਸੀ ਸੌਫਟਵੇਅਰ 'ਚ ਵੈਸੇ ਕੋਈ ਲੈਗ ਨਹੀਂ ਸੀ, ਪਰ ਫਿਰ ਵੀ Samsung ਵਰਗੀ ਗੱਲ ਮੈਨੂੰ ਉਦੋਂ ਨਹੀਂ ਲੱਗਦੀ ਸੀ Xiaomi 'ਚ। ਪਰ ਟਾਈਮ ਦੇ ਨਾਲ Xiaomi ਨੇ ਆਪਣੇ ਸਮਾਰਟਫੋਨਸ 'ਚ ਕਾਫੀ ਇੰਪਰੂਵਮੈਂਟ ਦਿਖਾਈ ਹੈ, ਸਪੈਸ਼ਲੀ ਬਜਟ ਸੈਗਮੈਂਟ 'ਚ। ਜਿਹੜਾ ਮਾਰਕੀਟ ਸ਼ੇਅਰ ਹੈਗਾ ਮੋਬਾਈਲ ਫੋਨਸ ਦਾ ਇੰਡੀਆ 'ਚ ਉਹ ਹੁਣ Xiaomi ਦੇ ਕੋਲ ਹੈਗਾ ਸਭ ਤੋਂ ਜ਼ਿਆਦਾ। ਹੁਣ ਮੈਂ Xiaomi ਦੇ ਅਗੇਂਸਟ ਨਹੀਂ ਹੈਗਾ, ਪਰ ਕੁਝ ਸਮਾਰਟਫੋਨਸ ਹੈਗੇ ਨੇ ਜਿਹੜੇ ਰਿਲਾਇਬਲ ਨਹੀਂ ਹੈਗੇ ਤੇ ਤੁਹਾਨੂੰ ਅਵੋਇਡ ਕਰਨੇ ਚਾਹੀਦੇ। ਜਿਹੜੇ Xiaomi ਦੇ ਫੋਨਸ ਮੈਂ ਦੱਸਣ ਲੱਗਾ ਅਵੋਇਡ ਕਰਨ ਲਈ, ਉਹਨਾਂ ਵਿੱਚ ਕੁਝ ਹਾਰਡਵੇਅਰ ਇਸ਼ੂਜ਼ ਹੈਗੇ ਸੀ ਤੇ ਜੇ ਹਾਰਡਵੇਅਰ ਇਸ਼ੂਜ਼ ਤੁਸੀਂ ਆਪਣੇ ਆਪ ਫੋਨ ਠੀਕ ਨਹੀਂ ਕਰ ਸਕਦੇ, ਨਾ Xiaomi ਸੌਫਟਵੇਅਰ ਅਪਡੇਟ ਨਾਲ ਠੀਕ ਕਰ ਸਕਦਾ, ਉਹ ਤੁਹਾਨੂੰ ਸਰਵਿਸ ਸੈਂਟਰ ਲੈ ਕੇ ਜਾਣੇ ਪੈਂਦੇ ਆ। ਸਰਵਿਸ ਸੈਂਟਰ ਜਾਣਾ ਕਾਫੀ ਸਿਰਦਰਦ ਵਾਲਾ ਕੰਮ ਵੀ ਹੁੰਦਾ ਤੇ ਇਹ ਵੀ ਹੋ ਸਕਦਾ ਕਿ ਤੁਹਾਨੂੰ 1000 ਰੁਪਏ ਰਿਪੇਅਰ ਕਾਸਟ ਪੈ ਜਾਏ ਤੇ ਇਸ ਤੋਂ ਵਧੀਆ ਇਹੀ ਹੈ ਕਿ ਤੁਸੀਂ ਇਹ ਫੋਨਸ ਅਵੋਇਡ ਹੀ ਕਰੋ। ਇੱਕ ਸਕਰੀਨ ਪੈਨਲ ਹੈਗਾ Anime ਸਕਰੀਨ ਤੇ ਅੱਜਕੱਲ ਦੇ AMOLED QLED OLED ਸਕਰੀਨਸ ਦੇ ਦੌਰ ਦੇ ਵਿੱਚ ਇਹ Anime ਸਕਰੀਨ ਸੁਣਨਾ ਥੋੜਾ ਔਡ ਜਿਹਾ ਲੱਗਦਾ। ਜਿਹੜੇ ਲੋਕ Xiaomi ਜਾਂ Redmi ਦੇ ਸਮਾਰਟਫੋਨਸ ਓਨ ਕਰਦੇ ਨੇ ਜਾਂ ਫਿਰ ਪਾਸਟ ਓਨ ਕੀਤੇ ਉਹਨਾਂ ਨੇ, ਕਦੇ ਨਾ ਕਦੇ ਤੁਸੀਂ Anime ਸਕਰੀਨ ਬਾਰੇ ਸੁਣਿਆ ਹੋਵੇਗਾ। ਤੇ ਜਿਹੜੀ Anime ਸਕਰੀਨ ਹੈਗੀ ਹੁਣ Xiaomi ਤੇ Redmi ਬਹੁਤ ਘੱਟ ਯੂਜ਼ ਕਰ ਰਹੇ ਨੇ ਇਹ Anime ਸਕਰੀਨ, ਪਰ ਇਹਦੇ ਕਰਕੇ ਕਾਫੀ Xiaomi ਤੇ Redmi ਦੇ ਸਮਾਰਟਫੋਨਸ ਅਫੈਕਟ ਹੋਈ ਸੀ ਤੇ ਯੂਜ਼ਰਸ ਨੂੰ ਵੀ ਕਾਫੀ ਦਿੱਕਤ ਫੇਸ ਕਰਨੀ ਪਈ ਸੀ। ਜੇ ਅੱਜ ਵੀ ਤੁਹਾਡੇ ਕੋਲ ਕੋਈ ਸਮਾਰਟਫੋਨ ਹੈਗਾ Xiaomi ਜਾਂ Redmi ਦਾ ਜਿਹਦੇ ਵਿੱਚ Anime ਸਕਰੀਨ ਪੈਨਲ ਯੂਜ਼ ਹੁੰਦਾ ਹੈ, ਕਾਫੀ ਚਾਂਸਸ ਹੈਗੇ ਕਿ ਤੁਹਾਨੂੰ ਸਕਰੀਨ ਰਿਟੈਂਸ਼ਨ ਗੋਸਟ ਸਕਰੀਨ ਦੇ ਇਸ਼ੂਸ ਫੇਸ ਕਰਨੇ ਪੈ ਸਕਦੇ ਆ। Xiaomi ਨੇ ਆਪਣੇ ਗੋਸਟ ਸਕਰੀਨ ਦੇ ਇਸ਼ੂ ਨੂੰ ਠੀਕ ਨਹੀਂ ਕੀਤਾ ਸੀ ਤੇ ਉਹ ਕਰ ਹੀ ਨਹੀਂ ਸਕਦਾ ਸੀ ਕਿਉਂਕਿ ਇਹ ਇਸ਼ੂ ਹਾਰਡਵੇਅਰ ਰਿਲੇਟਡ ਹੈਗਾ। ਜਿਹੜੇ ਸਮਾਰਟਫੋਨਸ ਤੁਸੀਂ ਅਵੋਇਡ ਕਰਨੇ ਸਕਰੀਨ ਰਿਟੈਂਸ਼ਨ ਦੇ ਇਸ਼ੂ ਤੋਂ ਬਚਣ ਲਈ, ਉਹ ਹੈਗੇ Redmi Note 8, Note 7, Note 5 ਤੇ ਇੱਕ ਲਾਸਟ ਹੈਗਾ MI A2 6। ਜਿਹੜੇ ਨਵੇਂ Xiaomi, Redmi ਜਾਂ ਫਿਰ Poco ਦੇ ਫੋਨਸ ਆ ਰਹੇ ਨੇ ਉਹਨਾਂ ਵਿੱਚ ਤੁਹਾਨੂੰ ਦਿੱਕਤ ਫੇਸ ਨਹੀਂ ਹੋਏਗੀ ਤੇ ਤੁਸੀਂ ਉਹ ਬਿਨਾਂ ਚਿੰਤਾ ਦੇ ਲੈ ਸਕਦੇ ਕਿਉਂਕਿ ਉਹਨਾਂ ਵਿੱਚ IPS ਸਕਰੀਨ ਪੈਨਲ ਯੂਜ਼ ਹੁੰਦਾ। ਜਿਹੜੀ ਅੰਡਰ ਡਿਸਪਲੇ ਫਿੰਗਰਪ੍ਰਿੰਟ ਸੈਂਸਰ ਦੀ ਟੈਕਨੋਲੋਜੀ ਹੈਗੀ ਸੀ ਉਹ 2-3 ਸਾਲ ਪਹਿਲਾਂ ਸਾਨੂੰ ਲੱਗਦਾ ਸੀ ਕਿ ਬਹੁਤ ਜ਼ਿਆਦਾ ਫਿਊਚਰ ਟੈਕ ਹੈਗਾ, ਹੁਣੇ ਨਹੀਂ ਆਏਗਾ, ਬਹੁਤ ਟਾਈਮ ਲੱਗੇਗਾ, ਪਰ ਜਦੋਂ ਆਇਆ ਉਹ ਇੰਨਾ ਜ਼ਿਆਦਾ ਟ੍ਰੈਂਡ 'ਚ ਚੱਲਿਆ, ਇੰਨਾ ਜ਼ਿਆਦਾ ਯੂਜ਼ ਕੀਤਾ ਗਿਆ ਸਮਾਰਟਫੋਨ ਕੰਪਨੀਜ਼ ਦੁਆਰਾ ਕਿ ਉਹ ਹੁਣ ਇੰਨਾ ਨਾਰਮਲ ਹੋ ਚੁੱਕਿਆ ਕਿ ਹਰ ਕੋਈ ਯੂਜ਼ ਕਰਦਾ ਪਿਆ। ਹੁਣ ਦੂਜੀ ਸਾਈਡ ਜਿਹੜੇ ਸਾਈਡ ਮਾਊਂਟਡ ਜਾਂ ਫਿਰ ਬੈਕ ਸਾਈਡ ਤੇ ਫਿੰਗਰਪ੍ਰਿੰਟ ਸੈਂਸਰ ਦੀ ਟੈਕਨੋਲੋਜੀ ਹੈਗੀ ਉਹ ਸਾਨੂੰ ਲੱਗਦਾ ਹੈ ਕਿ ਹੁਣ ਬਹੁਤ ਜ਼ਿਆਦਾ ਪਰਫੈਕਟ ਹੋ ਚੁੱਕੀ ਹੈ। ਸਾਰੀ ਸਮਾਰਟਫੋਨ ਕੰਪਨੀਜ਼ ਯੂਜ਼ ਕਰਦੀ, ਸਭ ਨੂੰ ਪਤਾ ਹੈ ਕਿ ਇਹਨੂੰ ਕਿੱਦਾਂ ਸਮਾਰਟਫੋਨਸ 'ਚ ਯੂਜ਼ ਕਰਨਾ। ਪਰ ਨਹੀਂ, Xiaomi ਦੇ ਸਮਾਰਟਫੋਨਸ ਹਲੇ ਵੀ ਫੇਲ ਹੋ ਰਹੇ ਆ ਉਹ ਫਿੰਗਰਪ੍ਰਿੰਟ ਸੈਂਸਰਸ ਨੂੰ ਯੂਜ਼ ਕਰਦੇ ਜਿਹੜੇ ਟ੍ਰੈਡੀਸ਼ਨਲ ਹੈਗੇ ਸੀ ਫਿਜ਼ੀਕਲ ਫਿੰਗਰਪ੍ਰਿੰਟ ਸੈਂਸਰਸ। ਕੁਝ ਡਿਵਾਈਸਿਸ 'ਚ ਇੱਕ ਮਾਈਨਰ ਜਿਹਾ ਫਲੈਕਸ ਕੇਬਲ ਦਾ ਇਸ਼ੂ ਹੈਗਾ ਜਿਹਦੇ ਕਰਕੇ ਸਮਾਰਟਫੋਨ ਦੇ ਫਿੰਗਰਪ੍ਰਿੰਟ ਸੈਂਸਰਸ ਫੇਲ ਹੋ ਰਹੇ ਨੇ। ਜਦੋਂ ਤੁਸੀਂ ਆਪਣੇ 15,000-20,000 ਰੁਪਏ ਖਰਚ ਕੇ ਫੋਨ ਲਿਆਉਂਦੇ ਹੋ, ਕੁਝ ਟਾਈਮ ਬਾਅਦ ਉਹਨੂੰ ਯੂਜ਼ ਕਰਦੇ ਹੋ ਤੇ ਉਹ ਆਪਣੇ ਆਪ ਹੀ ਖਰਾਬ ਹੋ ਜਾਂਦਾ ਤੇ ਦੁੱਖ ਬਹੁਤ ਲੱਗਦਾ। ਤੇ ਜਿਹੜੇ ਸਮਾਰਟਫੋਨਸ ਤੁਸੀਂ ਅਵੋਇਡ ਕਰਨੇ ਜਿਹਨਾਂ ਵਿੱਚ ਫਿੰਗਰਪ੍ਰਿੰਟ ਸੈਂਸਰ ਦਾ ਇਸ਼ੂ ਹੈਗਾ ਉਹ ਹੈਗੇ Redmi Note 9T, Redmi Note 9 Pro, Redmi Note 9S। Xiaomi ਨੇ ਫਲੈਕਸ ਕੇਬਲ ਦਾ ਇਸ਼ੂ ਅਗਲੇ ਸਾਲ ਹੀ ਫਿਕਸ ਕਰਤਾ ਸੀ Redmi Note 10 ਸੀਰੀਜ਼ 'ਚ ਤੇ ਜਿਹੜੇ ਲੋਕਾਂ ਨੇ ਫੇਸ ਕੀਤੀ ਸੀ ਪ੍ਰੋਬਲਮ ਫਲੈਕਸ ਕੇਬਲ ਦੀ ਜਾਂ ਫਿਰ ਫੇਸ ਕਰ ਰਹੇ ਸੀ ਉਹ ਮਾਰਕੀਟ ਤੋਂ ਜਾ ਕੇ ਨਵੀਂ ਫਲੈਕਸ ਕੇਬਲ ਲਿਆ ਸੀ ਕਿਉਂਕਿ ਇਹ ਜਿਹੜੀ ਫਲੈਕਸ ਕੇਬਲ ਹੈਗੀ ਸੀ ਇਹ ਇੰਨੀ ਜ਼ਿਆਦਾ ਐਡਵਾਂਸ ਟੈਕਨੋਲੋਜੀ ਨਹੀਂ ਹੈਗੀ ਸੀ, ਨਾ ਇੰਨੀ ਜ਼ਿਆਦਾ ਸੋਫਿਸਟੀਕੇਟਡ ਸੀ ਤੇ ਉਹਨਾਂ ਫੋਨ ਦੀ ਰਿਪੇਅਰ ਸ਼ਾਪ ਤੇ ਜਾ ਕੇ ਉਹਨਾਂ ਨੇ ਫਿਕਸ ਕਰਵਾ ਲਿਆ ਸੀ ਇਹਨੂੰ। ਜਦੋਂ ਆਪਾਂ ਫਲੈਗਸ਼ਿਪ ਸੁਣਦੇ ਹੈਗੇ ਤੇ ਸਾਡੇ ਦਿਮਾਗ 'ਚ ਆਉਂਦਾ ਕਿ ਬਹੁਤ ਵਧੀਆ ਫੋਨ ਹੋਏਗਾ, ਬਿਲਕੁਲ ਸਮੂਥ ਚਲੇਗਾ, ਕੋਈ ਦਿੱਕਤ ਨਹੀਂ ਦੇਗਾ ਵਗੈਰਾ ਵਗੈਰਾ। ਪੂਰੀ ਵੀਡੀਓ 'ਚ Xiaomi Mi 8 ਇੱਕ ਰੇਅਰ ਕੇਸ ਹੈਗਾ ਤੇ ਜਦੋਂ Xiaomi Mi 8 ਲਾਂਚ ਕੀਤਾ ਗਿਆ ਸੀ ਉਸ ਟਾਈਮ ਦਾ ਇਹ ਫਲੈਗਸ਼ਿਪ ਫੋਨ ਹੈਗਾ ਸੀ Xiaomi ਵੱਲੋਂ। ਕਿਉਂਕਿ ਇਹ ਫਲੈਗਸ਼ਿਪ ਹੈਗਾ ਸੀ ਤਾਂ Xiaomi ਨੇ ਇਹਦੇ ਵਿੱਚ ਆਪਣਾ ਲੇਟੈਸਟ ਪ੍ਰੋਸੈਸਰ ਪਾਇਆ ਸੀ Snapdragon 845 ਤੇ ਇਹਦਾ ਜਿਹੜਾ ਡਿਜ਼ਾਈਨ ਹੈਗਾ ਸੀ ਉਹ ਵੀ ਆਈਫੋਨ ਦੀ ਤਰ੍ਹਾਂ ਕਾਪੀ ਕਰਨ ਦੀ ਟਰਾਈ ਕੀਤੀ ਸੀ। ਪਰ ਇੱਕ ਪ੍ਰੋਬਲਮ ਵੀ ਐਸੀ Xiaomi ਦੇ ਫਲੈਗਸ਼ਿਪ ਦੇ ਨਾਲ, ਉਹ ਹੈਗੀ ਸੀ ਵਾਈਫਾਈ ਚਿਪ ਦੀ। ਜਦੋਂ ਤੁਸੀਂ ਸੈਟਿੰਗਸ ਜਾ ਕੇ ਜਾਂ ਫਿਰ ਨੋਟੀਫਿਕੇਸ਼ਨ ਪੈਨਲ ਤੋਂ ਤੁਸੀਂ ਵਾਈਫਾਈ ਔਨ ਕਰੋਗੇ ਤਾਂ ਉਹ ਟਾਈਮ ਬਹੁਤ ਦਿੰਦਾ ਸੀ ਔਨ ਹੋਣ 'ਚ। ਕਈ ਬੰਦੇ ਲਈ 30 ਸੈਕਿੰਡ ਦਿੱਤੇ ਸੀ, ਕਈ ਬੰਦੇ ਲਈ ਜ਼ਿਆਦਾ ਵੀ ਲੈ ਰਿਹਾ ਸੀ। ਦੋ ਟਾਈਪ ਦੇ ਵਾਈਫਾਈ ਨੈਟਵਰਕ ਹੁੰਦੇ 2.4 GHz ਤੇ 5 GHz। ਜਿਹੜੇ 5 GHz ਨੈਟਵਰਕ ਹੈਗੇ ਸੀ ਉਹ ਸ਼ੋ ਨਹੀਂ ਕਰਦਾ ਸੀ ਵਾਈਫਾਈ ਦੀ ਲਿਸਟ 'ਚ। ਫਲੈਗਸ਼ਿਪ 'ਚ ਇਦਾਂ ਦੀ ਫਾਲਟੀ ਪ੍ਰੋਬਲਮਸ ਆਉਣਾ ਬਹੁਤ ਜ਼ਿਆਦਾ ਅਫੈਕਟ ਕਰਦਾ ਹੈ ਉਸ ਮੋਬਾਈਲ ਕੰਪਨੀ ਨੂੰ, ਉਹਦੀ ਇਮੇਜ ਤੇ ਉਹਦੀ ਸੇਲਸ ਨੂੰ। ਤੇ ਇਦਾਂ ਹੀ ਹੋਇਆ Xiaomi ਦੇ ਨਾਲ। ਜਿਹੜੇ MI ਫੈਨਸ ਹੈਗੇ ਸੀ ਉਹ ਸਕਿਪ ਕਰ ਗਏ MI 8 ਨੂੰ ਤੇ ਜਿਹੜਾ MI 8 ਹੈਗਾ ਸੀ ਉਹ ਵਰਸਟ ਫਲੈਗਸ਼ਿਪ ਰਿਹਾ ਸੀ ਆਪਣੇ ਈਅਰ 'ਚ ਵਾਈਫਾਈ ਚਿਪ ਦੇ ਇਸ਼ੂ ਕਰਕੇ। ਜੇ ਹੁਣ ਤੱਕ ਤੁਸੀਂ ਵੀਡੀਓ ਦੇਖ ਰਹੇ ਸੀ ਤਾਂ ਤੁਹਾਨੂੰ ਵੀਡੀਓ ਵਧੀਆ ਲੱਗ ਰਹੀ ਹੈ ਤਾਂ ਸਬਸਕ੍ਰਾਈਬ ਦਾ ਬਟਨ ਦਬਾ ਦਿਓ ਤੇ ਆਪਾਂ ਚੱਲਦੇ ਬੈਕ ਟੂ ਦ ਵੀਡੀਓ। Poco M3 ਇੱਕ ਮਿਡ ਰੇਂਜ ਸਮਾਰਟਫੋਨ ਹੈਗਾ 2020 ਦੇ ਐਂਡ ਵਿੱਚ ਲਾਂਚ ਹੋਇਆ ਸੀ। ਯੂਜ਼ਰਸ ਨੇ ਰਿਪੋਰਟ ਕੀਤਾ ਕਿ ਜਦੋਂ ਫੋਨ ਬੰਦ ਕਰਕੇ ਰੱਖਦੇ ਸੀ ਥੋੜੀ ਦੇਰ ਬਾਅਦ ਜਦੋਂ ਉਹਨੂੰ ਚੁੱਕਦੇ ਸੀ ਤੇ ਔਨ ਕਰਨ ਦੀ ਟਰਾਈ ਕਰਦੇ ਸੀ ਉਹ ਔਨ ਨਹੀਂ ਹੁੰਦਾ ਸੀ ਬਲਕਿ ਉਹਨਾਂ ਨੂੰ ਡੈਡ ਮਿਲਦਾ ਸੀ। ਹੁਣ ਇਹ ਜਿਹੜੀ ਪ੍ਰੋਬਲਮ ਹੈਗੀ ਸੀ ਇਹ Poco ਲਈ ਤੇ ਜਿਹੜੇ Poco M3 ਦੇ ਯੂਜ਼ਰਸ ਹੈਗੇ ਸੀ ਦੋਨੋਂ ਦੇ ਲਈ ਕਾਫੀ ਡਿਸਪਾਇੰਟਿੰਗ ਗੱਲ ਹੈਗੀ ਸੀ। ਪਰ Poco ਨੇ ਆਪਣੇ ਫੇਲਿਅਰ ਤੋਂ ਸਬਕ ਲੈ ਕੇ ਹੋਰ ਵਧੀਆ ਤਰੀਕੇ ਨਾਲ ਟੈਸਟ ਕੰਡਕਟ ਕਰਨੇ ਸ਼ੁਰੂ ਕਰਤੇ। ਆਪਣੇ ਜਿਹੜੇ ਮੈਥਡਸ ਹੁੰਦੇ ਸੀ ਟੈਸਟ ਦੇ ਉਹ ਹੋਰ ਵਧੀਆ ਕਰਤੇ ਹੈ
ਤੇ ਟਿਲ ਨਾਓ ਕੋਈ ਵੀ Poco ਦੇ ਸਮਾਰਟਫੋਨ 'ਚ ਕੋਈ ਵੀ ਮੇਜਰ ਇਸ਼ੂ ਨਹੀਂ ਦੇਖਿਆ ਗਿਆ। 2019 'ਚ ਸਾਰੀ ਮੋਬਾਈਲ ਫੋਨ ਕੰਪਨੀਆਂ ਦੀ ਮੈਰਾਥਨ ਚੱਲ ਰਹੀ ਸੀ, ਇੱਕ ਫੁੱਲ ਸਕਰੀਨ ਡਿਜ਼ਾਈਨ ਨੂੰ ਲੈ ਕੇ ਤੇ ਇੱਕ ਪੌਪ-ਅਪ ਕੈਮਰਾ ਲੈ ਕੇ। ਜ਼ਰੂਰੀ ਨਹੀਂ ਹੈ ਕਿ ਜਿਹੜੀ ਵੀ ਨਵੀਂ ਟੈਕਨੋਲੋਜੀ ਆਏਗੀ ਉਹ ਵਧੀਆ ਰਹੇਗੀ, ਤੇ ਇਦਾਂ ਹੀ ਕੁਝ ਹੈਗਾ ਸੀ ਪੌਪ-ਅਪ ਕੈਮਰਾ ਦੀ ਟੈਕਨੋਲੋਜੀ ਨਾਲ। ਕੁਝ ਰੀਜ਼ਨਸ ਕਰਕੇ ਜਿਹੜੀ ਪੌਪ-ਅਪ ਕੈਮਰਾ ਦੀ ਟੈਕਨੋਲੋਜੀ ਹੈਗੀ ਸੀ ਉਹ ਡ੍ਰੌਪ ਕੀਤੀ ਗਈ ਸੀ ਸਾਰੀ ਕੰਪਨੀਆਂ ਵੱਲੋਂ। ਹੁਣ ਕੁਝ ਲੋਕ ਕਮੈਂਟ ਸੈਕਸ਼ਨ 'ਚ ਆ ਕੇ ਕਹਿਣਗੇ ਕਿ ਹਾਂ ਵੀ ਇਹ ਤੇ ਟੈਕਨੋਲੋਜੀ ਵਧੀਆ ਹੈਗੀ ਸੀ, ਕੰਪਨੀਆਂ ਵਾਲਿਆਂ ਨੂੰ ਕੁਝ ਪਤਾ ਨਹੀਂ ਸੀ। ਹੁਣ ਕੰਪਨੀਆਂ ਨੇ ਪੌਪ-ਅਪ ਕੈਮਰਾ ਦਾ ਡਿਜ਼ਾਈਨ ਤਾਂ ਡ੍ਰੌਪ ਕੀਤਾ ਸੀ ਕਿਉਂਕਿ ਉਹਦੇ ਵਿੱਚ ਮੋਟਰਾਈਜ਼ ਸੈਟਅਪ ਹੈਗਾ। ਹੁਣ ਜਿਹੜਾ ਮੋਟਰਾਈਜ਼ ਸੈਟਅਪ ਹੈਗਾ, ਨਾਮ ਤੋਂ ਹੀ ਪਤਾ ਲੱਗ ਰਿਹਾ ਉਹਦੇ ਵਿੱਚ ਮੋਟਰ ਹੋਏਗੀ। ਜਿਹੜੀ ਮਕੈਨੀਕਲ ਚੀਜ਼ਾਂ ਹੈਗੀਆਂ ਨੇ ਇਹ ਲੌਂਗ ਟਰਮ ਰਿਲਾਇਬਲ ਨਹੀਂ ਹੁੰਦੀਆਂ ਨੇ ਤੇ ਛੇਤੀ ਖਰਾਬ ਹੋ ਸਕਦੀ ਹੈ। ਤੇ ਇਸੇ ਪੌਪ-ਅਪ ਕੈਮਰਾ ਦੇ ਡਿਜ਼ਾਈਨ ਦੇ ਕਰਕੇ Xiaomi Mi 9T ਤੇ Redmi K20 Pro 'ਚ ਕੁਝ ਪ੍ਰੋਬਲਮਸ ਹੈਗੀਆਂ ਸੀ, ਜਿਹਦੇ ਕਰਕੇ ਉਹ ਫੋਨ ਤੁਹਾਨੂੰ ਅਵੋਇਡ ਕਰਨੇ ਚਾਹੀਦੇ ਲੈਣ। ਜਿਹੜੇ ਯੂਜ਼ਰਸ ਹੈਗੇ ਸੀ ਪੌਪ-ਅਪ ਕੈਮਰਾ ਡਿਜ਼ਾਈਨ ਦੇ, ਉਹਨਾਂ ਨੂੰ ਲਗਜ਼ਰੀ ਤੇ ਮਿਲ ਰਹੀ ਸੀ ਫੁੱਲ ਸਕਰੀਨ ਤੇ, ਪਰ ਜਦੋਂ ਕੈਮਰਾ ਔਨ ਕਰਦੇ ਸੀ ਤੇ ਜਿਹੜਾ ਕੈਮਰਾ ਉੱਪਰੋਂ ਪੌਪ ਆਊਟ ਹੁੰਦਾ, ਉਹ ਜਿਹੜਾ ਕੈਮਰਾ ਹੈਗਾ ਸੀ ਉਹ ਕਈ ਵਾਰੀ ਕੇਸ 'ਚ ਅਟਕ ਜਾਂਦਾ ਸੀ ਜੇ ਉਹਨਾਂ ਨੇ ਕੇਸ ਚੜਾਇਆ ਹੋਇਆ, ਤੇ ਕਈ ਵਾਰੀ ਉਹਦੇ ਵਿੱਚ ਡਸਟ ਵੀ ਚਲੀ ਜਾਂਦੀ ਸੀ। ਤੇ ਹੁਣ ਇਹ ਸਾਰੀ ਚੀਜ਼ਾਂ ਠੀਕ ਕਰਨ ਲਈ ਉਹਨਾਂ ਨੂੰ ਕੇਸ ਬਾਰ-ਬਾਰ ਉਤਾਰਨਾ ਪੈਂਦਾ ਸੀ, ਜਿਹੜਾ ਕਿ ਕਾਫੀ ਸਿਰਦਰਦ ਵਾਲਾ ਕੰਮ ਹੈ। ਆਪਾਂ ਸਮਝ ਸਕਦੇ ਹਾਂ, ਅਨੋਇੰਗ ਵੀ ਹੈ ਕਾਫੀ। ਇਦਾਂ ਦੇ ਰੀਜ਼ਨਸ ਕਰਕੇ ਮੋਬਾਈਲ ਫੋਨ ਕੰਪਨੀਆਂ ਨੇ ਪੌਪ-ਅਪ ਕੈਮਰਾ ਡਿਜ਼ਾਈਨ ਡ੍ਰੌਪ ਕਰਤਾ ਸੀ। ਆਪਾਂ ਪਹਿਲਾਂ ਗੱਲ ਕੀਤੀ ਸੀ Mi 8 ਦੀ, ਤੇ Xiaomi ਦੀ ਇਸ ਗਲਤੀ ਤੋਂ ਬਾਅਦ ਕਸਟਮਰਸ ਨੂੰ ਲੱਗ ਰਿਹਾ ਸੀ ਕਿ ਜਿਹੜੀ ਅਗਲੀ ਜਨਰੇਸ਼ਨ ਆਏਗੀ Mi 9, ਉਹਦੇ ਵਿੱਚ ਕੋਈ ਫਾਲਟੀ ਹਾਰਡਵੇਅਰ ਦੇ ਇਸ਼ੂਸ ਨਹੀਂ ਆਉਣੇ ਚਾਹੀਦੇ Mi 9 'ਚ, ਪਰ ਏਦਾਂ ਵੀ ਨਹੀਂ ਸੀ। ਕਾਫੀ ਯੂਜ਼ਰਸ ਦੇ ਹਿਸਾਬ ਨਾਲ ਜਿਹੜਾ Mi 9 ਸ਼ਿਪ ਹੋ ਰਿਹਾ ਸੀ ਕਸਟਮਰਸ ਕੋਲ, ਉਹਦੇ ਵਿੱਚ ਇੱਕ ਬ੍ਰੋਕਨ PMIC ਫਾਊਂਡ ਕੀਤਾ ਗਿਆ ਸੀ। PMIC ਬੇਸਿਕਲੀ ਇੱਕ ਪਾਵਰ ਮੈਨੇਜਮੈਂਟ ਇੰਟੀਗ੍ਰੇਟਡ ਸਰਕਟ ਹੁੰਦਾ ਹੈ, ਜਿਹੜਾ ਕਿ ਪਾਵਰ ਮੈਨੇਜਮੈਂਟ 'ਚ ਹੈਲਪ ਕਰਦਾ ਹੈ ਤੁਹਾਡੇ ਫੋਨ ਦੀ। ਇੱਕ ਕਦੇ PMIC ਕਰਕੇ ਯੂਜ਼ਰਸ ਨੂੰ ਕਾਫੀ ਸਾਰੀ ਪ੍ਰੋਬਲਮਸ ਫੇਸ ਕਰਨੀ ਪੈ ਰਹੀ ਸੀ। ਕਿਸੇ ਲਈ ਜ਼ਿਆਦਾ ਪ੍ਰੋਬਲਮ ਸੀ, ਕਿਸੇ ਲਈ ਘੱਟ ਸੀ। ਜਿਹੜੇ ਮੋਸਟ ਕਾਮਨ ਪ੍ਰੋਬਲਮਸ ਰਿਪੋਰਟ ਕੀਤੇ ਸੀ ਯੂਜ਼ਰਸ ਨੇ ਉਹ ਹੈਗੇ ਸੀ ਕੈਮਰੇ ਤੇ 10 ਮਿੰਟ ਦੇ ਯੂਜ਼ਰਸ ਤੋਂ ਬਾਅਦ ਬਹੁਤ ਜ਼ਿਆਦਾ ਹੀਟਅਪ ਹੋਣਾ ਫੋਨ ਦਾ, ਬੈਟਰੀ ਸਡਨਲੀ ਬਹੁਤ ਜ਼ਿਆਦਾ ਡਰੇਨ ਹੋਣੀ, ਕਈ ਯੂਜ਼ਰਸ ਤੇ ਵੀਡੀਓ ਕਾਲ ਵੀ ਨਹੀਂ ਕਰ ਪਾ ਰਹੇ ਸੀ। 2 ਵਾਰੀ ਫੇਲਿਅਰ ਫੇਸ ਕਰਨ ਤੋਂ ਬਾਅਦ MI ਸੀਰੀਜ਼ ਦੇ ਹਾਰਡਵੇਅਰ 'ਚ ਇੰਪਰੂਵਮੈਂਟ ਦਿਖੀ, ਤੇ ਟਿਲ ਨਾਓ ਕੋਈ ਵੀ ਹਾਰਡਵੇਅਰ 'ਚ ਮੇਜਰ ਇਸ਼ੂਸ ਫਾਊਂਡ ਨਹੀਂ ਕੀਤੇ ਗਏ ਆ। ਹੁਣ ਮੁੱਖ ਗੱਲ ਇਹ ਹੈ ਕਿ Xiaomi ਨੇ ਕਈ ਸਮਾਰਟਫੋਨਸ ਪਾਸ 'ਚ ਅਨਰਿਲਾਇਬਲ ਬਣਾਏ, ਪਰ ਉਹਦਾ ਰੀਜ਼ਨ ਹੈਗਾ ਸੀ ਜਿਹੜੇ ਉਹ ਟੈਸਟ ਕੰਡਕਟ ਕਰਦੇ ਸੀ, ਜਿਹੜੇ ਮੈਥਡ ਹੈਗੇ ਸੀ, ਜਿਹੜੇ ਪ੍ਰੋਸੈਸ ਨਾਲ ਉਹ ਟੈਸਟ ਕਰਦੇ ਸੀ ਫੋਨਸ ਦਾ, ਉਹ ਅਪ ਟੂ ਦਾ ਪੁਆਇੰਟ ਨਹੀਂ ਹੈਗੇ ਸੀ। ਤੇ ਕਈ ਵਾਰੀ Xiaomi ਲਈ ਟ੍ਰੈਂਡ ਫੋਲੋ ਕਰਨਾ ਜ਼ਿਆਦਾ ਜ਼ਰੂਰੀ ਹੋ ਗਿਆ ਸੀ, ਇਨਸਟੈਡ ਆਫ ਕਿ ਉਹ ਫੋਨ ਜ਼ਿਆਦਾ ਵਧੀਆ ਬਣਾ ਦੇਣ। ਡਿਸਐਡਵਾਂਟੇजेस ਹੈਗੀ ਸੀ Xiaomi ਦੇ ਪਾਸ ਸਮਾਰਟਫੋਨਸ 'ਚ, ਕੁਝ ਪ੍ਰੋਬਲਮਸ ਵੀ ਫੇਸ ਕਰਨੀ ਪੈ ਰਹੀ ਸੀ, ਪਰ ਹੁਣ ਸਿਚੁਏਸ਼ਨ ਚੇਂਜ ਹੈਗੀ ਆ। ਜਿਹੜੀ ਓਵਰਆਲ ਬਿਲਡ ਕੁਆਲਿਟੀ ਹੈਗੀ ਆ, ਫੀਲ ਆਉਂਦੀ ਜਿਹੜੀ ਫੋਨ ਨੂੰ ਫੜ ਕੇ, ਜਾਂ ਫਿਰ ਜਿਹੜਾ ਸੌਫਟਵੇਅਰ ਹੈਗਾ ਉਹਨਾਂ ਦਾ ਇੰਨਾ ਆਪਟੀਮਾਈਜ਼ ਹੈਗਾ ਪਾਸ ਡਿਵਾਈਸਸ ਤੋਂ ਕਿ ਤੁਸੀਂ ਬਿਨਾਂ ਕੋਈ ਟੈਨਸ਼ਨ ਦੇ ਲੈ ਸਕਦੇ ਹੋ, ਤੇ ਸਿਗਨੀਫੀਕੈਂਟਲੀ ਇੰਪਰੂਵਡ ਹੈਗਾ। ਉਹ ਐਡਵਾਂਟੇजेस ਵੀ ਕਾਫੀ ਪ੍ਰੋਵਾਈਡ ਕਰ ਰਿਹਾ ਹੁਣ Xiaomi ਕੰਪੇਅਰਡ ਟੂ ਦ ਕੰਪੀਟੀਸ਼ਨ। ਤੇ ਟਿਲ ਨਾਓ ਕੋਈ ਵੀ ਮੇਜਰ ਇਸ਼ੂਸ ਫਾਊਂਡ ਨਹੀਂ ਕੀਤੇ ਗਏ Xiaomi ਦੇ ਕਿਸੇ ਵੀ ਸਮਾਰਟਫੋਨਸ 'ਚ, ਤਾਂ ਬੇਫਿਕਰ ਹੋ ਕੇ ਲਓ ਤੁਸੀਂ।